ਦੇਸ਼ ਦੇ ਵਿੱਚ ਜਿਹੜੀਆਂ ਦੋ ਪਾਰਟੀਆਂ ਨੈਸ਼ਨਲ ਪਾਰਟੀਆਂ ਜਿਨ੍ਹਾਂ ਨੇ ਤਕਰੀਬਨ ਸਭ ਤੋਂ ਲੰਬਾ ਸਮਾਂ ਜੇ ਭਾਰਤ ਦੇ ਉੱਤੇ ਰਾਜ ਕੀਤਾ ਤਾਂ ਆਹੀ ਦੋ ਪਾਰਟੀਆਂ ਨੇ ਕੀਤਾ, ਕਾਂਗਰਸ ਨੇ ਤੇ ਭਾਰਤੀ ਜਨਤਾ ਪਾਰਟੀ ਨੇ। ਤੇ 75 ਸਾਲ ਦੀ ਆਜ਼ਾਦੀ ਤੋਂ ਬਾਅਦ ਅੱਜ ਤੋਂ ਚੋਣਾਂ ਦੇ ਵਿੱਚ ਦੋਨੋਂ ਪਾਰਟੀਆਂ ਨਾ ਤਾਂ ਇਹ ਵਿਕਾਸ ਦੀ ਗੱਲ ਕਰਦੀਆਂ ਨੇ, ਨਾ ਇਹ ਸੋਸ਼ਲ ਵੈਲਫੇਅਰ ਸਕੀਮਾਂ ਦੀ ਗੱਲ ਕਰਦੀਆਂ ਨੇ, ਨਾ ਇਹ ਗੱਲ ਕਰਦੀਆਂ ਨੇ ਕਿ ਰੁਪਈਆ ਸਾਡਾ ਡਾਲਰ ਦੇ ਮੁਤਾਬਕ ਕਿੰਨਾ ਗਿਰਦਾ ਜਾ ਰਿਹਾ ਜਾਂ ਭਾਰਤ ਅੱਜ ਵਿਸ਼ਵ ਦੇ ਵਿੱਚ ਕਿੱਥੇ ਖੜਾ, ਇਹ ਗੱਲ ਨਹੀਂ ਹੋ ਰਹੀ। ਗਰੀਬ ਨੂੰ ਰੋਟੀ ਦੀ ਗੱਲ ਨਹੀਂ ਹੋ ਰਹੀ, ਉਹਦੇ ਸਿਰ ਤੇ ਛੱਤ ਦੀ ਗੱਲ ਨਹੀਂ ਹੋ ਰਹੀ, ਗੱਲ ਕਦੀ ਹੋ ਰਹੀ ਹੈ ਕਮਿਊਨਲ ਜਿਹੜੀਆਂ ਗੱਲਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ, ਮੰਗਲ ਸੂਤਰ ਦੀ ਗੱਲ ਹੋ ਰਹੀ ਹੈ। ਸੋ ਮੇਰਾ ਦੋਨੋਂ ਪਾਰਟੀਆਂ ਨੂੰ ਸਿੱਧਾ ਸਿੱਧਾ ਸਵਾਲ ਹੈ ਕਿ ਕੀ ਇਹ ਬਾਬਾ ਸਾਹਿਬ ਅੰਬੇਦਕਰ ਨੇ ਜੋ ਸੰਵਿਧਾਨ ਬਣਾਇਆ ਸੀ ਕਿ ਇਹ ਦੋਨੋਂ ਪਾਰਟੀਆਂ ਜੋ ਉਹਦਾ ਅਪਮਾਨ ਨਹੀਂ ਕਰ ਰਹੀਆਂ, ਇਸ ਗੱਲ ਦਾ ਖੁੱਲ ਕੇ ਜਵਾਬ ਦੇਣ। ਕਿਉਂਕਿ ਦੇਸ਼ ਦੇ ਵਿੱਚ ਮਿਨੋਰਟੀਜ਼ ਦੇ ਖਿਲਾਫ ਜਿਹੜਾ ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਜਿਹੜੀ ਵੋਟ ਪੋਲਰਾਈਜੇਸ਼ਨ ਕੀਤੀ ਜਾ ਰਹੀ ਹੈ, ਇਹ ਬਹੁਤ ਚਿੰਤਾ ਦਾ ਵਿਸ਼ਾ ਤੇ ਸ਼੍ਰੋਮਣੀ ਅਕਾਲੀ ਦਲ ਡਟ ਕੇ ਇਹਦਾ ਵਿਰੋਧ ਕਰਦਾ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇਕਲੌਤੀ ਖੇਤਰੀ ਪਾਰਟੀ, ਅਕਾਲ ਤਖਤ ਸਾਹਿਬ ਤੋਂ ਵਰਸਾਈ ਪਾਰਟੀ, ਗੁਰੂ ਸਾਹਿਬ ਦੇ ਸਿਧਾਂਤਾਂ ਤੇ ਚੱਲਣ ਵਾਲੀ ਪਾਰਟੀ। ਕੀ ਕਿਹਾ ਬਾਬਾ ਨਾਨਕ ਨੇ, ਮਾਨਸ ਕੀ ਜਾਤ ਸਭ ਏਕੋ ਪਹਿਚਾਨ ਲੋ। ਤੇ ਅੱਜ ਦੇਸ਼ ਦੇ ਵਿੱਚ ਗੱਲਾਂ ਅਸੀਂ ਕੀ ਕਰ ਰਹੇ ਹਾਂ, ਕੀ ਦੇਸ਼ ਦੇ ਵਿੱਚ ਆਹ ਗੱਲਾਂ ਹੋਣੀਆਂ ਚਾਹੀਦੀਆਂ ਨੇ? ਸੋ ਸ਼੍ਰੋਮਣੀ ਅਕਾਲੀ ਦਲ ਇਹ ਦੋਨੋਂ ਪਾਰਟੀਆਂ ਦੀ ਕਰੜੀ ਨਿੰਦਾ ਕਰਦਾ, ਕਿਉਂਕਿ ਪੰਜਾਬ ਮਿਨੋਰਟੀਜ਼ ਦਾ ਗੁਲਦਸਤਾ, ਜਿਹੜੀਆਂ ਦੇਸ਼ ਦੇ ਵਿੱਚ ਮੈਜੋਰਿਟੀਆਂ ਨੇ ਉਹ ਵੀ ਉਰੇ ਮਿਨੋਰਟੀਆਂ ਨੇ, ਤੇ ਜਿਹੜੀਆਂ ਮਿਨੋਰਟੀਜ਼ ਨੇ ਉਰੇ ਸਾਰੀਆਂ, ਉਹਨਾਂ ਦਾ ਇਹ ਗੁਲਦਸਤਾ। ਔਰ ਇਹੀ ਇੱਕ ਖੂਬਸੂਰਤੀ ਹੈ ਕਿ ਦੇਸ਼ ਦੇ ਵਿੱਚ ਜਦੋਂ ਵੀ ਕਮਿਊਨਲ ਗੱਲ ਹੋਈ, ਪੰਜਾਬ ਨੇ ਸਿਰੇ ਤੋਂ ਨਕਾਰੀ, ਪੰਜਾਬ ਨੇ ਕਦੇ ਵੀ ਕਿਸੇ ਵੀ ਜਾਤੀਵਾਦ ਗੱਲ ਦਾ ਜਾਂ ਜਿਹੜੀ ਫਿਰਕੂ ਗੱਲ ਹੋਵੇ ਜਾਂ ਜਿਹੜੀ ਅਮਨ ਤੇ ਭਾਈਚਾਰਕ ਸਾਂਝ ਨੂੰ ਲੰਬ ਲਾਉਂਦੀ ਹੋਵੇ, ਪੰਜਾਬ ਨੇ ਉਹ ਗੱਲਾਂ ਨੂੰ ਹਮੇਸ਼ਾ ਨਕਾਰਿਆ। ਤਾਂ ਹੀ ਚਾਹੇ 47 ਹੋਵੇ ਚਾਹੇ 84 ਹੋਵੇ, ਪੰਜਾਬ ਦੇ ਵਿੱਚ ਕਦੇ ਵੀ ਧਰਮਾਂ ਦੇ ਵਿੱਚ ਵੰਡੀਆਂ ਨਹੀਂ ਪਈਆਂ, ਇਹ ਪੰਜਾਬ ਨੂੰ ਬਖਸ਼ਿਸ਼ ਹੈ। ਔਰ ਅੱਜ ਦੇਸ਼ ਵੀ ਇਹ ਮੰਗ ਕਰਦਾ ਹੈ ਜਾਂ ਲੋਕਾਂ ਦੇ ਵਿੱਚ ਇਹ ਮੰਗ ਹੈ ਕਿ ਜੋ ਭਾਰਤ ਦੇ ਸੰਵਿਧਾਨ ਦੀ ਅਸਲ ਆਤਮਾ ਹੈ ਉਹ ਤਾਂ ਫੈਡਰਲ ਸਟਰਕਚਰ ਹੈ, ਭਾਰਤ ਇੱਕ ਯੂਨੀਅਨ ਆਫ ਸਟੇਟਸ ਹੈ। ਇਹ ਜਿਹੜਾ ਅਸੀਂ ਬਾਰ ਬਾਰ ਨੈਸ਼ਨਲਿਜ਼ਮ ਦੀ ਗੱਲ ਕਰਦੇ ਹਾਂ, ਇਹ ਜਿਹੜੀ ਅਸੀਂ ਪਾਵਰ ਦੇਸ਼ ਦੀ ਇੱਕ ਜਗ੍ਹਾ ਲੈ ਕੇ ਜਾਣੀ ਚਾਹੁੰਦੇ ਹਾਂ, ਇਹ ਸਾਰੇ ਉਹਦੇ ਸਿੱਟੇ ਨਿਕਲ ਰਹੇ ਨੇ। ਕਿਉਂਕਿ ਜਿਹੜੇ ਸੂਬੇ ਨੇ ਉਹ ਅੰਗਾਂ ਵਾਂਗੂ ਨੇ ਕਿ ਜੇ ਅੰਗ ਸਵਸਥ ਰਹਿਣਗੇ, ਜੇ ਅੰਗ ਮਜ਼ਬੂਤ ਰਹਿਣਗੇ ਤਾਂ ਹੀ ਸਰੀਰ ਤਕੜਾ ਹੈ। ਔਰ ਅਗਰ ਸਟੇਟਾਂ ਮਜ਼ਬੂਤ ਰਹਿਣਗੀਆਂ, ਅਗਰ ਸਟੇਟਾਂ ਦੇ ਵਿੱਚ ਵਸ ਰਹੀਆਂ ਮਿਨੋਰਟੀਆਂ ਜਾਂ ਲੋਕ ਮਜ਼ਬੂਤ ਰਹਿਣਗੇ ਤਾਂ ਹੀ ਦੇਸ਼ ਮਜ਼ਬੂਤ ਰਹੂਗਾ। ਔਰ ਭਾਰਤ ਦੀ ਸਰਕਾਰ ਨੂੰ ਔਰ ਇਹ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਇਹ ਗੱਲਾਂ ਨੂੰ ਸਮਝ ਲੈਣਾ ਚਾਹੀਦਾ ਹੈ। ਔਰ ਅੱਜ ਲੋਕ ਵੀ, ਖਾਸ ਕਰਕੇ ਪੰਜਾਬੀ ਵੀ ਇਹ ਗੱਲ ਸੋਚਦੇ ਨੇ ਕਿ ਖੇਤਰੀ ਪਾਰਟੀਆਂ ਦੇ ਹੱਥ ਦੇ ਵਿੱਚ ਤਾਕਤ ਹੋਣੀ ਚਾਹੀਦੀ ਹੈ ਤਾਂ ਜੋ ਖੇਤਰ ਦੀ ਗੱਲ ਹੋਵੇ ਔਰ ਇਹ ਜਿਹੜੀ ਪਾਵਰ ਇੱਕ ਥਾਂ 'ਤੇ ਜਾ ਰਹੀ ਹੈ ਇਹਨੂੰ ਨਕਾਰਿਆ ਜਾ ਸਕੇ। ਦੇਖੋ, ਸ਼੍ਰੋਮਣੀ ਅਕਾਲੀ ਦਲ ਮੁੱਦਿਆਂ 'ਤੇ ਰਾਜਨੀਤੀ ਕਰਦਾ, ਗੱਠਜੋੜ ਸ਼੍ਰੋਮਣੀ ਅਕਾਲੀ ਦਲ ਅੱਜ ਵੀ ਕਰ ਸਕਦਾ ਸੀ, ਪਰ ਸਾਡਾ ਏਜੰਡਾ ਪੰਜਾਬ ਹੈ ਜਿਹੜਾ ਕਿ ਬਕਾਇਦਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਮੀਡੀਆ ਦੇ ਵਿੱਚ ਚੋਣਾਂ ਤੋਂ ਪਹਿਲਾਂ ਹੀ ਰੱਖਤਾ ਸੀ। ਸੋ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਲਈ ਵਿੱਤੀ ਪੈਕੇਜ ਦੀ ਗੱਲ ਕਰਦਾ, ਕਿਸਾਨਾਂ ਦੀ ਜ਼ਿੰਦਗੀ ਬਿਹਤਰ ਬਣਾਉਣ ਦੀ MSP ਦੀ ਗੱਲ ਕਰਦਾ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦਾ, ਪੰਜਾਬ ਦੇ ਵਿੱਚ ਹਿੰਦੂ ਸਿੱਖ ਏਕਤਾ ਦੀ ਗੱਲ ਕਰਦਾ। ਸੋ ਸ਼੍ਰੋਮਣੀ ਅਕਾਲੀ ਦਲ ਦਾ ਆਪਣੇ ਮੁੱਦਿਆਂ ਦੇ ਨਾਲ ਅਲਾਇੰਸ ਹੈ, ਅਸੀਂ ਕੇਂਦਰ ਦੀ ਕਿਸੇ ਵੀ ਪਾਰਟੀ ਵੱਲ ਨਹੀਂ ਤੱਕਦੇ। ਅਗਰ ਕੇਂਦਰ ਨੂੰ ਪੰਜਾਬ ਦੀਆਂ ਇਹ ਮੰਗਾਂ ਮਨਜ਼ੂਰ ਨੇ, ਪੰਜਾਬ ਦਾ ਜਿਹੜਾ ਵਿੱਤੀ ਪੈਕੇਜ ਮਨਜ਼ੂਰ ਹੈ, ਕਿਸਾਨੀ ਕਰਜ਼ਾ ਮਾਫੀ ਮਨਜ਼ੂਰ ਹੈ, ਬੰਦੀ ਸਿੰਘਾਂ ਦੀ ਰਿਹਾਈ ਮਨਜ਼ੂਰ ਹੈ,
ਤਾਂ ਸ਼੍ਰੋਮਣੀ ਅਕਾਲੀ ਦਲ ਦਾ ਅਲਾਇੰਸ ਪੰਜਾਬ ਦੇ ਮੁੱਦਿਆਂ ਦੇ ਨਾਲ ਹੈ। ਮੁੱਦਿਆਂ ਤੋਂ ਬਿਨਾਂ ਅਸੀਂ ਕਿਸੇ ਪਾਰਟੀ ਵੱਲ ਨਾ ਅਸੀਂ ਤੱਕੀਏ ਨਾ ਸਾਨੂੰ ਜ਼ਰੂਰਤ। ਇੰਡੀਆ ਗਠਬੰਧਨ ਜਿਹੜੀ ਵੀ ਸਟੇਜ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੋਹੇ, ਅੱਜ ਤੱਕ ਤਾਂ ਕਾਂਗਰਸ ਸੀ ਕਿਉਂਕਿ ਅਕਾਲ ਤਖ਼ਤ ਸਾਹਿਬ ਢਹਿ ਢੇਰੀ ਕਰਨ ਵਾਲੀ ਕਾਂਗਰਸ, 84 ਦਾ ਕਤਲੇਆਮ ਕਰਨ ਵਾਲੀ ਕਾਂਗਰਸ,